प्यारे विद्यार्थियों, पहला तो सारयां नूं प्यार भरी सति श्री अकाल, नमस्कार। सो प्यारे बच्चो, अज आपां जमात दसवीं दा इतिहास विचों पाठ नंबर 4 श्री गुरु अंगद देव जी तों श्री गुरु तेग बहादुर जी तक सिख गुरुआं दा योगदान उस बारे पढ़ांगे। इस लड़ी विच इह अपना बेटा अज है भाग तीसरा। सो भाग तीसरे विच अज आपां पढ़न जा रहे हां श्री गुरु रामदास जी बारे। इस भाग के श्री गुरु रामदास जी के जीवन बारे, उन्होंने सिख धर्म वास्ते, उन्होंने विकास वास्ते उन्होंने की योगदान पाया, इस बारे बेटा आप इस चैप्टर के पढ़ांगे। सो आओ आप शुरू करते हैं श्री गुरु रामदास जी के संबंध के पाठ। सो सब तो पहला आप गल करते हैं उन्होंने जन्म और माता पिता जी माता पिता बारे। सो श्री गुरु रामदास जी का जोड़ा जन्म है 24 सितंबर 1534 ईस्वी को चूना मंडी लाहौर विखे होया। इन्हों का जन्म 24 सितंबर 1534 ईस्वी में लाहौर की चूना मंडी विखे होया। आप जी का मुढ़ला नाम भाई जेठा जी सी। बेटा याद रखियो, श्री गुरु रामदास जी का मुढ़ला नाम भाई जेठा जी सी। इन्हों का असली नाम की सी? भाई जेठा जी। कई बार पेपर के प्रश्न आता होंगे किस गुरु साहबान भाई जेठा जी के नाम ना जाना जाता है। श्री गुरु रामदास जी को भाई जेठा जी, इन्हों का मुढ़ला नाम से इस नाम ना भी जाना जाता है। आप जी के पिता का नाम हरिदास, माता जी का नाम दया कौर से। बेटा इन्हों के पिता का नाम हरिदास, माता का नाम दया कौर से। इन्हों के माता पिता बहुत ही गरीब सन, बहुत ही एक गरीब परिवार से संबंधित सके। गुरु जी की सोढ़ी जात के खत्री परिवार से संबंध रखते थे। इन्हों का परिवार जिहड़ा सी एक खत्री परिवार से, सोढ़ी उहदे विच गाह जात। बचपन ते विआह, बचपन के बारे गल करिए, भाई जेठा जी बचपन तो ही बड़े ही धार्मिक विचारां दे सन, बचपन तो ही धार्मिक विचारां दे सन। बेटा धर्म दे विच इन्हें सुरती लगी हुई सी। परिवार गरीबी होण कारण आप जी घुगियां, आप हुण देखिया ना वो गोल गोल रोल जिहा बना के उहदे विच उबले हुए छोले वेचदे ने, उस तरह ही भी उबले हुए छोले वेच के अपना गुजारा करते सन। बचपन के विच ही बेटा इन्हां दे माता पिता जी का अकाल चलाना हो गया, उन्हां दी मौत हो गई सी, जिस करके इन्हां दा पालन पोषण इन्हां दी नानी ने कीता सी। गरीब परिवार दे विचों सीगे, इस तरह छोले उबले हुए छोले वेच के भी इन्होंने अपने जीवन के कुछ समा व्यतीत किया। लोक सेवा करते करते एक बार आप जी ने एक सिख जत्थे नाल गोइंदवाल साहब जाने का मौका मिला। बेटा बचपन तो यह समाज सेवा के कार्यों के गुरु घर की सेवा के कार्यों के लगे रहिंदे सी, लोक भलाई के कार्यों में लगे रहिंदे सी। सो इसे लड़ी के एक बार इन्हों एक सिख जत्थे नाल गोइंदवाल साहब विखे जाने का मौका मिला। इतने आप श्री गुरु अमरदास जी के संपर्क में आए तो उन्होंने वाणी तो प्रभावित होकर उन्होंने सिख बन गए, तो उत्थे ही गुरु घर के रहन लग पे। भाई जेठा जी ने गोइंदवाल की बौली के निर्माण कार्य में बड़ी सेवा की। बेटा उत्थे जाके गोइंदवाल उदो बौली का निर्माण का कार्य चल रहा है, तो भाई जेठा जी ने उत्थे अपनी बहुत सेवावां निभाइयां, बहुत मन ला के सेवा की। उस तो मगरों गुरुद्वारा साहब के लंगर के भी संगत की अंथक सेवा करते, लंगर वरताते, लंगर छकाते, लंगर बनाने के भी सेवा करते। सो इन्होंने अपना तन मन तन जो भी इन्हें कर सकते गुरु सेवा के गुरु चरणों के गुरु घर के लगा दिता। सो गुरु अमरदास जी आप जी की भगति गुणा तो बहुत प्रभावित हुई। बेटा गुरु जी इन्हों देखते भी किस तरह काम करते हैं, किन्नी लगाव नाल लोगों की सेवा करते हैं। सो इन्हों की भगती इन्होंने गुणा तो प्रभावित होए, तो 1553 ईस्वी उन्होंने अपनी छोटी लड़की बीबी भानी जी का विवाह भाई जेठा जी नाल करवा दिता। सो इन्हों का विवाह गुरु अमरदास जी की छोटी बेटी भाई भानी जी नाल, बीबी भानी जी नाल 1553 ईस्वी विच होया। तस्वीर है एक। भाई जेठा जी के घर तीन लड़के पैदा होए, जिन्हां दे नाम पिरथी चंद, जिन्हों पिरथिया बोलिया जाता सी, फिर उस तो मगरों महादेव, ते तीसरे सी अर्जन देव जी। ये तीन पुत्र होए बेटा इन्हां दे घरे जन्म, इन्हां दे घरे तीन पुत्र ने जन्म लिया। व्याह तो बाद भी भाई जेठा जी अपनी पत्नी दे नाल मिलके पहला वांग ही गोइंदवाल विखे श्री गुरु अमरदास जी की सेवा विच जुटे रहे। बेटा व्याह तो मगरों ये उत्थे ही गुरु घर विच रह के सेवा करते, गुरु चरणा दे विच लीन रहिंदे सी, गुरु की सेवा करते रहिंदे सी। भावे उत्थे रह के ही इन्होंने सिख संगतां दी लंगर दे विच गुरु घर की सेवा दे विच अपना जीवन बतीत करना शुरू कर दिता। भाई जेठा जी की निष्काम सेवा, निम्रता अते मिठे सुभा ने गुरु अमरदास जी का मन मोड़िया। बेटा ये बचपन तो ही निष्काम सेवा करन दे आदि सी, निम्रता बहुत ज्यादा निम्र सी, बहुत ज्यादा निम्रता नाल मिठे
ਮਿੱਠ ਬੋਲੜੇ ਸੀਗੇ, ਬਹੁਤ ਮਿੱਠੇ ਢੰਗ ਨਾਲ ਲੋਕਾਂ ਨਾਲ ਗੱਲਾਂ ਕਰਦੇ ਸੀ। ਇਹ ਸਾਰੇ ਜਿਹੜੇ ਇਹਨਾਂ ਦੇ ਚੰਗੇ ਗੁਣ ਸੀ, ਸ਼ਖਸੀਅਤ ਦੇ ਚੰਗੇ ਗੁਣ ਸੀ, ਇਹਨਾਂ ਨੇ ਸ੍ਰੀ ਗੁਰੂ ਅਮਰਦਾਸ ਜੀ ਦਾ ਮਨ ਮੋਹ ਲਿਆ। ਮਨ ਮੋਹ ਨਾਲ ਕੀ ਹੋਇਆ ਆਪਾਂ ਅੱਗੇ ਦੇਖਦੇ ਹਾਂ, ਗੁਰਗੱਦੀ ਦੀ ਪ੍ਰਾਪਤ। ਸੋ ਦੇਖੋ ਤੁਹਾਡੀ ਸ਼ਖਸੀਅਤ ਇਹਨਾਂ ਦੀ ਅਜਿਹੀ ਸੀ ਵੀ ਇਹਨਾਂ ਨੇ ਸ੍ਰੀ ਗੁਰੂ ਅਮਰਦਾਸ ਜੀ ਦੇ ਮਨ ਦੇ ਵਿੱਚ ਇਹ ਵਿਚਾਰ ਪੈਦਾ ਕੀਤਾ ਵੀ ਇਹੀ ਭਾਈ ਭਾਵ ਭਾਈ ਜੇਠਾ ਜੀ ਹੀ ਸਿੱਖਾਂ ਦੇ ਅਗਲੇ ਹੋਣ ਵਾਲੇ ਗੁਰੂ ਹਨ, ਤਾਂ ਇਹਨਾਂ ਨੂੰ ਗੁਰਗੱਦੀ ਦੀ ਪ੍ਰਾਪਤੀ ਹੋਈ। 1 ਸਤੰਬਰ 1574 ਈਸਵੀ ਨੂੰ ਗੁਰੂ ਅਮਰਦਾਸ ਜੀ ਨੇ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ, ਭਾਵ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਏ ਉਸ ਤੋਂ ਪਹਿਲਾਂ, ਉਹਨਾਂ ਨੇ ਭਾਈ ਜੇਠਾ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕਰ, ਭਾਵ ਉਹਨਾਂ ਨੇ ਨਿਯੁਕਤ ਕਰ ਉਹਨਾਂ ਨੇ ਭਾਈ ਜੇਠਾ ਜੀ ਨੂੰ ਗੁਰਗੱਦੀ ਦੇ ਦਿੱਤੀ ਤੇ ਇਹਨਾਂ ਨੂੰ ਸਿੱਖਾਂ ਦੇ ਚੌਥੇ ਗੁਰੂ ਦੇ ਰੂਪ ਦੇ ਵਿੱਚ ਬਿਰਾਜਮਾਨ ਕਰ ਦਿੱਤਾ। ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਨੂੰ ਗੁਰਗੱਦੀ ਉਹਨਾਂ ਦੇ ਘਰਾਣੇ ਵਿੱਚ ਰਹਿਣ ਦਾ ਵੀ ਵਰ ਦਿੱਤਾ। ਹਾਂ ਬੇਟਾ, ਇਹਨਾਂ ਦੀ ਧਰਮ ਪਤਨੀ, ਜੇਠਾ ਜੀ ਦੀ ਧਰਮ ਪਤਨੀ ਬੀਬੀ ਭਾਨੀ, ਜੋ ਸ੍ਰੀ ਗੁਰੂ ਅਮਰਦਾਸ ਜੀ ਦੀ ਪੁੱਤਰੀ ਸੀ, ਉਹਨਾਂ ਨੂੰ ਉਹਨਾਂ ਨੇ ਇੱਕ ਹੋਰ ਵਰ ਵੀ ਦਿੱਤਾ ਵੀ ਜਿਹੜੀ ਇਹ ਗੁਰਗੱਦੀ ਹੈ ਹੁਣ ਅੱਗੇ ਤੋਂ ਤੁਹਾਡੇ ਪਰਿਵਾਰ ਦੇ ਵਿੱਚ ਹੀ, ਤੁਹਾਡੇ ਘਰਾਣੇ ਦੇ ਵਿੱਚ ਹੀ ਰਹੇਗੀ। ਸੋ ਇਸ ਤਰ੍ਹਾਂ ਬੇਟਾ ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਦੇ ਰੂਪ ਦੇ ਵਿੱਚ ਸਿੱਖਾਂ ਦੇ ਚੌਥੇ ਗੁਰੂ ਬਣੇ। ਸੋ ਹੁਣ ਆਪਾਂ ਸਮਝ ਸਕਦੇ ਹਾਂ ਵੀ ਸਿੱਖਾਂ ਦੇ ਚੌਥੇ ਗੁਰੂ ਕੌਣ ਸੀ, ਸ੍ਰੀ ਗੁਰੂ ਰਾਮਦਾਸ। ਉਹਨਾਂ ਦਾ ਮੁੱਢਲਾ ਨਾਮ ਕੀ ਸੀ? ਭਾਈ ਜੇਠਾ ਜੀ। ਸੋ ਹੁਣ ਆਪਾਂ ਪੜ੍ਹਦੇ ਹਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ। ਸ੍ਰੀ ਗੁਰੂ ਰਾਮਦਾਸ ਜੀ 1574 ਈਸਵੀ ਤੋਂ ਲੈ ਕੇ 1581 ਈਸਵੀ ਤੱਕ ਗੁਰਗੱਦੀ ਦੇ ਵਿਰਾਜਮਾਨ ਰਹੇ। ਉਹ ਗੁਰੂ ਸਿੱਖਾਂ ਦੇ ਚੌਥੇ ਗੁਰੂ ਬਣੇ ਰਹੇ 1574 ਤੋਂ ਲੈ ਕੇ 1581 ਈਸਵੀ ਤੱਕ। ਇਸ ਸਮੇਂ ਦੌਰਾਨ ਗੁਰੂ ਜੀ ਨੇ ਸਿੱਖ ਪੰਥ ਦੇ ਵਿਕਾਸ ਅਤੇ ਸੰਗਠਨ ਲਈ ਕਈ ਮਹੱਤਵਪੂਰਨ ਕਾਰਜ ਕੀਤੇ, ਜਿਸ ਨਾਲ ਸਿੱਖ ਪੰਥ ਨੇ ਕਾਫ਼ੀ ਉੱਨਤੀ ਪ੍ਰਾਪਤ ਕੀਤੀ। ਸਿੱਖ ਪੰਥ ਦੀ ਬਹੁਤ ਉੱਨਤੀ ਹੋਈ, ਪ੍ਰਗਤੀ ਹੋਈ, ਦੂਰ ਦੂਰ ਤੱਕ ਉਸਦਾ ਵਿਚਾਰ ਹੋਣ ਲੱਗਾ। ਸ੍ਰੀ ਗੁਰੂ ਰਾਮਦਾਸ ਜੀ ਦੇ ਯੋਗਦਾਨ ਬਾਰੇ ਆਪਾਂ ਗੱਲ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਾਮਦਾਸਪੁਰਾ ਦੀ ਸਥਾਪਨਾ। ਬੇਟਾ ਇਹ ਸਿੱਖ ਇਤਿਹਾਸ ਦਾ ਇੱਕ ਟਰਨਿੰਗ ਪੁਆਇੰਟ, ਜਿਹਨੂੰ ਆਪਾਂ ਕਹਿ ਲੈਂਦੇ ਹਾਂ ਅੱਜ ਕੱਲ੍ਹ ਟਰਨਿੰਗ ਪੁਆਇੰਟ ਸੀ। ਇਸ ਰਾਮਦਾਸਪੁਰਾ ਦੀ ਸਥਾਪਨਾ ਦੇ ਨਾਲ ਸਿੱਖ ਧਰਮ ਦਾ ਬਹੁਤ ਹੀ ਵਿਕਾਸ ਹੋਇਆ। ਕਿਵੇਂ ਹੋਇਆ ਆਪਾਂ ਦੇਖਦੇ ਹਾਂ। ਸ੍ਰੀ ਗੁਰੂ ਰਾਮਦਾਸ ਜੀ ਦੀ ਸਿੱਖ ਪੰਥ ਨੂੰ ਸਭ ਤੋਂ ਮਹੱਤਵਪੂਰਨ ਦੇਣ ਰਾਮਦਾਸਪੁਰਾ ਜਾਂ ਅੰਮ੍ਰਿਤਸਰ ਦੀ ਸਥਾਪਨਾ ਕਰਨਾ ਹੈ। ਸਮਝ ਗਏ ਨਾ ਕਿਉਂ ਮੈਂ ਕਹਿ ਰਿਹਾ ਸੀ ਅੰਮ੍ਰਿਤਸਰ? ਦੇਖੋ ਅੱਜ ਦੇ ਜੀਵਨ ਦੇ ਵਿੱਚ ਆਪਾਂ ਅੰਮ੍ਰਿਤਸਰ ਦੀ ਅਹਿਮੀਅਤ ਦੇਖੀਏ ਤਾਂ ਇੱਕ ਸਭ ਤੋਂ ਅਹਿਮ ਪੁਆਇੰਟ ਹੈ ਸਾਡੀ ਲਾਈਫ ਦਾ, ਸਿੱਖ ਧਰਮ ਦਾ ਖਾਸ ਕਰਕੇ, ਅਦਰਵਾਈਜ਼ ਸਾਡੇ ਸਾਰਿਆਂ ਦਾ ਹੀ ਇੱਕ ਅਹਿਮ ਪੁਆਇੰਟ ਹੈ ਅੰਮ੍ਰਿਤਸਰ। ਸੋ ਉਹ ਸਿੱਖ ਧਰਮ ਦੇ ਵਿੱਚ ਜਦੋਂ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਰਾਮਦਾਸਪੁਰਾ ਦੀ ਸਥਾਪਨਾ ਕੀਤੀ ਗਈ ਤਾਂ ਉੱਥੋਂ ਸਿੱਖ ਪੰਥ ਨੇ ਇੱਕ ਨਵੀਆਂ ਬੁਲੰਦੀਆਂ ਨੂੰ ਪ੍ਰਾਪਤ ਕਰਨਾ ਸ਼ੁਰੂ ਕਰ ਦਿੱਤਾ। ਗੁਰਗੱਦੀ ਪ੍ਰਾਪਤ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਆਪ ਵੀ ਇੱਥੇ ਆ ਕੇ ਬਸੇ, ਉੱਥੇ ਆ ਕੇ ਰਹਿਣ ਲੱਗ ਪਏ। ਗੁਰੂ ਸਾਹਿਬ ਨੇ 1577 ਈਸਵੀ ਵਿੱਚ ਰਾਮਦਾਸਪੁਰਾ ਦੀ ਸਥਾਪਨਾ ਕੀਤੀ। ਗੁਰੂ ਸਾਹਿਬ ਨੇ ਰਾਮਦਾਸਪੁਰਾ ਵਿਖੇ ਅੰਮ੍ਰਿਤਸਰ ਅਤੇ ਸੰਤੋਖਸਰ ਨਾਂ ਦੇ ਦੋ ਸਰੋਵਰਾਂ ਦੀ ਖੁਦਾਈ ਦਾ ਕੰਮ ਵੀ ਸ਼ੁਰੂ ਕਰਵਾਇਆ। ਬੇਟਾ ਉੱਥੇ ਦੋ ਸਰੋਵਰ ਪਟਵਾਉਣ ਦਾ ਕੰਮ ਸ਼ੁਰੂ ਕਰਵਾਇਆ, ਖੁਦਵਾਈ ਦਾ। ਉਹਨਾਂ ਸਰੋਵਰਾਂ ਦੇ ਨਾਮ ਕੀ ਸੀ? ਅੰਮ੍ਰਿਤਸਰ ਸਰੋਵਰ ਤੇ ਸੰਤੋਖਸਰ ਸਰੋਵਰ। ਇਹ ਦੋ ਸਰੋਵਰਾਂ ਦੇ ਨਾਮ ਯਾਦ ਰੱਖੀਏ। ਇਹਨਾਂ ਦੀ ਖੁਦਾਈ ਦਾ ਕੰਮ ਕਿਹਨਾਂ ਨੇ ਸ਼ੁਰੂ ਕਰਵਾਇਆ ਸੀ? ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ। ਹੁਣ ਬੇਟਾ ਉਹ ਰਾਮਦਾਸਪੁਰਾ ਜਿਹੜਾ ਇੱਕ ਸ਼ਹਿਰ ਵਸਾਇਆ ਸੀ ਇਹਨਾਂ ਨੇ, ਉਸਨੂੰ ਆਬਾਦ ਵੀ ਤਾਂ ਕਰਨਾ ਸੀ। ਉਹਨੂੰ ਆਬਾਦ ਕਰਨ ਵਾਸਤੇ ਗੁਰੂ ਜੀ ਨੇ ਵੱਖ ਵੱਖ ਧੰਦਿਆਂ ਨਾਲ ਸੰਬੰਧਿਤ 52 ਹੋਰ ਵਪਾਰੀਆਂ ਨੂੰ ਇੱਥੇ ਵਸਾਇਆ, ਭਾਵ ਵੱਖ ਵੱਖ ਵਪਾਰੀਆਂ ਨੂੰ ਆਫਰ ਕੀਤਾ, ਉਹਨਾਂ ਨੂੰ ਬੁਲਾਇਆ ਵੀ ਤੁਸੀਂ ਆ ਕੇ ਸ਼ਹਿਰ ਦੇ ਵਿੱਚ ਵਸੋ, ਲੋਕਾਂ ਦੀਆਂ ਵੱਖ ਵੱਖ ਚੀਜ਼ਾਂ ਦੀ ਜਿਹੜੀ ਲੋੜ ਹੈ ਉਹ ਲੋਕ ਖਰੀਦਣਗੇ, ਤੁਸੀਂ ਵੀ ਆ ਕੇ ਆਪਣੀ ਦੁਕਾਨਦਾਰੀ ਕਰੋ। ਇਸ ਤਰ੍ਹਾਂ ਛੇਤੀ ਇਹ ਬਾਜ਼ਾਰ ਗੁਰੂ ਕਾ ਬਾਜ਼ਾਰ ਦੇ ਨਾਲ ਨਾਲ ਪ੍ਰਸਿੱਧ ਹੋ ਗਿਆ, ਜਿੱਥੇ ਉਹਨਾਂ ਨੇ ਆ ਕੇ ਵਪਾਰੀਆਂ ਨੇ ਆਪਣਾ ਕੰਮ ਕਾਰ ਸ਼ੁਰੂ ਕਰਨਾ ਸੀ, ਸ਼ੁਰੂ ਕਰ ਲਿਆ ਤਾਂ ਹੌਲੀ ਹੌਲੀ ਇਹਦਾ ਨਾਮ ਕੀ ਪੈ ਗਿਆ? ਗੁਰੂ ਦਾ ਬਾਜ਼ਾਰ। ਇਸ ਤਰ੍ਹਾਂ ਇੱਥੇ 52 ਜਿਹੜੇ ਵਪਾਰੀ ਸੀ ਮੁੱਢਲੇ ਦੌਰ ਦੇ ਵਿੱਚ ਆਏ ਤੇ ਇਹ ਰਾਮਦਾਸਪੁਰਾ ਸ਼ਹਿਰ ਵਸਣਾ ਸ਼ੁਰੂ ਹੋ ਗਿਆ। ਰਾਮਦਾਸਪੁਰਾ ਦੀ ਸਥਾਪਨਾ ਨਾਲ ਸਿੱਖਾਂ ਨੂੰ ਇੱਕ ਵੱਖਰਾ ਤੀਰਥ ਸਥਾਨ ਮਿਲ ਗਿਆ। ਬੇਟਾ ਉਹਨਾਂ ਨੂੰ ਇੱਕ ਵੱਖਰੀ ਆਪਣੀ ਰਿਲੀਜੀਅਸ ਪਲੇਸ ਮਿਲ ਗਈ ਜਿੱਥੇ ਉਹ ਹਰ ਸਾਲ ਹਰ ਤਿਥ ਤਿਉਹਾਰ ਦੇ ਇਕੱਤਰ ਹੁੰਦੇ ਸੀ, ਆਪਦੇ ਫੰਕਸ਼ਨ ਮਨਾਉਂਦੇ ਸੀ। ਛੇਤੀ ਹੀ ਉਹਨਾਂ ਦਾ ਇਹ ਸਭ ਤੋਂ ਪ੍ਰਸਿੱਧ ਧਰਮ ਪ੍ਰਚਾਰ ਦਾ ਕੇਂਦਰ ਵੀ ਬਣ ਗਿਆ। ਹੌਲੀ ਹੌਲੀ ਇਹ ਸੈਂਟਰਲ ਪੁਆਇੰਟ ਬਣ ਗਿਆ ਜਿੱਥੋਂ ਸਾਰੇ ਧਰਮ ਨਾਲ ਸੰਬੰਧਿਤ ਵਿਚਾਰ ਵਟਾਂਦਰਾ ਉਪਦੇਸ਼ ਜਾਰੀ ਕੀਤੇ ਜਾਣ ਲੱਗ ਪਏ। ਸੋ ਇੱਥੋਂ ਸਾਨੂੰ ਰਾਮਦਾਸਪੁਰਾ ਦੀ ਮਹੱਤਤਾ, ਸਿੱਖ ਧਰਮ ਦੇ ਵਿਕਾਸ ਵਾਸਤੇ ਕੀ ਮਹੱਤਤਾ ਸੀ, ਉਸਦਾ ਗਿਆਨ ਪ੍ਰਾਪਤ ਹੁੰਦਾ ਹੈ।
रामदास गुरा विखे सरोवरां दी खुदाई दे काम नूं नेपरे चाड़न लई गुरु जी नूं माया दी लोड़ पई। बेटा वो दो सरोवर जिहड़े आपां हुण पढ़ के आए उन्हां दी खुदाई दा काम चल रहा सी, उत्थे खर्चा भी होना सी। वह खर्चे की पूर्ति वास्ते की कीता, गुरु जी ने एक नवी प्रथा शुरू की जिसनों असीं बोलदे आं मसंत प्रथा दा आरंभ। बड़ा इंपॉर्टेंट है, मसंत प्रथा दा आरंभ किसने किया? चौथे गुरु श्री गुरु रामदास जी ने किया। की सी? इसलिए गुरु जी ने अपने प्रतिनिधियां, चुने हुए प्रतिनिधियां जिहड़े वधिया ढंग नाल उपदेशां नूं एक थां तों दूसरी थां तक ट्रांसफर कर सकन, प्रतिनिधियां नूं वख-वख थावां ते भेजिया तां जो उह सिख मत दा प्रचार कर सकन, सिखां नूं उपदेश दे सकन, सिखी दे सिख्यावां बारे जानकारी दे सकन, सिख गुरुआं दी बाणी बारे जानकारी दे सकन, उन्हां दे उपदेशां बारे दे सकन, अते संगतां तों माया वी एकत्रित कर सकन जिहड़ी उह सरोवरां दी खुदाई वास्ते जिहड़ी उन्हां नूं जरूरत सी। सो इस तरह यह संस्था मसंद प्रथा के नाम प्रसिद्ध हुई। इस मसंद प्रथा बोलिया जाता है। इस जे कार्यकर्ता से इन्होंने प्रतिनिधि जाते होंगे उन्होंने मसंद बोलिया जाता। इस प्रथा कारण सिख मत का प्रचार दूर दूर तक होया, सिखा तो लुड़ी माया भी एकत्रित हुई। एक तो देखो दोनों कार्य हो गए, नाले पुन नाले फनिया, नाले तो सिख धर्म का प्रचार हो गया, नाले जे काम वास्ते धन दौलत की जरूरत सी, माया की जरूरत सी, भाव सरोवर के लोग भलाई के कार्य वास्ते सरोवर की खुदाई वास्ते की लोड़ सी, वह भी एकत्रित होनी शुरू हो। फिर आ गया बेटा बड़ा इंपॉर्टेंट है उदासियां नाल समझौता। आपां देखिया सी बेटा श्री गुरु नानक देव जी के सपुत्र बाबा श्री चंद जी उन्होंने उदासी मत की स्थापना की। यह उदासी मत चलता आ रहा सी श्री गुरु अंगद देव जी के समय भी सीगा, श्री गुरु अमरदास जी के समय भी सीगा, सो उस तरह यह रामदास जी के समय विच भी सीगा, पर उरे आके श्री गुरु रामदास जी भाव सिख मत अते उदासी मत नाल एक समझौता होया। किवें होया आपां देखदे आं, श्री गुरु रामदास जी की वाधी उपमा सुन के उदासी मत दे बानी बाबा श्री चंद जी गुरु साहब नूं मिलण आए। बेटा वो गुरु रामदास जी नूं मिलण आए। कौन मिलण आया सी? उदासी मत दे जिहड़े संस्थापक सीगे बाबा श्री चंद जी, श्री गुरु नानक देव जी दे वड्डे सपुत्र सन। बाबा श्री चंद जी गुरु रामदास जी की निम्रता अते उत्तम गुणा तो बेहद प्रभावित हुए। बेटा एक्चुअली गल है, श्री गुरु रामदास जी तो पहला ही बहुत निम्रता वाले व्यक्ति से, बड़े ही मिठ बोलड़े से। इन्हों बारे एक इन्हें दोनों की जी मीटिंग हुई सी, मुलाकात हुई सी श्री चंद जी की रामदास जी की, वो बारे एक कथा भी प्रचलित है भी जो श्री चंद जी बाबा रामदेव रामदास जी को मिलन आए तो इन्हों का दाड़ा बहुत व्डा। श्री चंद जी ने कहा भी एड्डा व्डा दाड़ा क्यों रखा? तो यह तो बड़े ही नरम सुभा के व्यक्ति से, बड़े मिठ बोलड़े से। श्री रामदास जी ने कहा भी जो थोड़े वर्गिया महान शख्सियत आदि ने उन्होंने चरणों साफ करने वास्ते बाबे मैं यह दाड़ा रख्या है, तो अपने दाड़े नाल कहिंदे भी उन्होंने श्री चंद जी के चरण साफ करने शुरू कर दिते। इन्नी नरमाई नूं देख के, इन्ने मिठे बोलों देख के श्री चंद जी भी प्रभावित हो गए। श्री चंद जी ने भी यह मन लिया कि गुरु रामदास जी ही अपने उत्तम गुणा करके गुरगद्दी के वास्तविक अधिकारी हैं। बेटा असल च ना जो गुरु नानक देव जी ने गुरगद्दी अपने घर च नहीं दी, बाहर देती थी, फिर अंगद देव जी ने भी बाहर देती थी, तो कितने ना कितने श्री चंद जी के मन के गुरगद्दी तो साढ़े बजुर्गों की है, उतों सानू मिलनी चाहिए सी। पर श्री गुरु रामदास जी मिल के उन्होंने निम्रता से उच्च गुणा देख के श्री रामदास अपने बाबा श्री चंद जी ने भी यह कहते हैं, यह मन लिया भी हाँ गुरगद्दी जी थानू मिली है वह बिल्कुल ठही मिली है, बिल्कुल सही मिली है, थानू ही मिलनी चाहती सी। तो इस तरह सिट्टे वजो उदासियां ने सिखा का विरोध करना छड़ दिता। देखो कि वड्डी हर्डल सी सिख धर्म के प्रचार के, उदासी उन्होंने विरोध करते, सो वह समझौता हो गया। उत्थे उन्होंने बाबा श्री चंद जी ने सिख धर्म का विरोध करना छड़ दिता। मुगल सम्राट अकबर नाल मित्रतापूर्वक संबंध, आ तस्वीर विच भी देख रहे हैं, मुगल सम्राट मिलन आए ने बाबा श्री गुरु रामदास जी नूं। गुरु रामदास जी दे समय सिखां दे मुगल सम्राट अकबर नाल मित्रतापूर्वक संबंध कायम रहे। बेटा पहला अमरदास जी नाल भी अकबर दे संबंध बहुत वधिया सी, उसे तरह श्री गुरु रामदास जी नाल भी अकबर दे संबंध बहुत ही वधिया मित्रतापूर्वक रहे। सम्राट अकबर गुरु जी दी शख्सियत तों बहुत प्रभावित सी, उह गुरु साहिब नूं लाहौर विखे मिलिया भी सी, वह लाहौर विखे गुरु साहब नूं मिलन भी आया सी। सम्राट अकबर ने गुरु जी नूं 500 विघे जमीन भी भेंट की सी, उन्होंने शख्सियत तो प्रभावित होकर गुरुघरां वास्ते कारजां वास्ते 500 विघे जमीन भी उन्होंने भेंट की। इसी तरह गुरु जी के कहन से अकबर ने पंजाब के किसानों का एक साल का लगान भी माफ कर दिता। देखो बड़ा आ लगान माफ करन दा सिख धर्म नूं बहुत फायदा होया। पंजाब विच उतों वख वख धर्मां दे लोग रहिंदे सी, जदों लगान माफ होया तो सारे धर्मों के लोगों का माफ होया, जिथे हिंदू धर्म के भी सके, मुसलमान धर्म के सके, होर वख वख जातियां नाल संबंध से।
ਸੋ ਇਹ ਜਨ ਕਲਿਆਣ ਲੋਕ ਕਲਿਆਣ ਦੇ ਇਸ ਵਿਚਾਰਧਾਰਾ ਨਾਲ ਲੋਕਾਂ ਦਾ ਆਕਰਸ਼ਣ ਸ੍ਰੀ ਗੁਰੂ ਰਾਮਦਾਸ ਜੀ ਵੱਲ ਵਧਿਆ, ਸਿੱਖ ਧਰਮ ਵੱਲ ਵਧਿਆ ਤੇ ਬਹੁਤ ਲੋਕ ਉਹਨਾਂ ਦੀ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ ਸਿੱਖ ਧਰਮ ਦੇ ਵਿੱਚ ਸ਼ਾਮਿਲ ਵੀ ਹੋਏ ਸੀ। ਇਸ ਤਰ੍ਹਾਂ ਇਹ ਗੁਰੂ ਰਾਮਦਾਸ ਜੀ ਦੁਆਰਾ ਸਾਰੀ ਸਮੁੱਚੀ ਮਨੁੱਖ ਜਾਤੀ ਦੇ ਭਲਾਈ ਵਾਸਤੇ ਬਹੁਤ ਕਾਰਜ ਕੀਤੇ ਗਏ। ਸਿੱਖ ਧਰਮ ਦੇ ਵਿਕਾਸ ਲਈ ਹੋਰ ਕਾਰਜ ਉਹਨਾਂ ਨੇ ਕੀ ਕੀਤੇ ਉਹਦੇ ਬਾਰੇ ਆਪਾਂ ਦੇਖਦੇ ਹਾਂ। ਗੁਰੂ ਰਾਮਦਾਸ ਜੀ ਨੇ ਬਾਣੀ ਦੀ ਰਚਨਾ ਦੀ ਪਰੰਪਰਾ ਨੂੰ ਜਾਰੀ ਰੱਖਿਆ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਰਚੀ ਸੀ, ਫਿਰ ਅੰਗਦ ਦੇਵ ਜੀ ਨੇ ਰਚੀ ਸੀ ਬੇਟਾ, ਫਿਰ ਸ੍ਰੀ ਗੁਰੂ ਅਮਰਦਾਸ ਜੀ ਨੇ ਰਚੀ, ਉਸੇ ਤਰ੍ਹਾਂ ਗੁਰੂ ਸਾਹਿਬ ਨੇ ਵੀ 679 ਸ਼ਬਦਾਂ ਦੀ ਰਚਨਾ ਆਪ ਕੀਤੀ। ਗੁਰੂ ਰਾਮਦਾਸ ਜੀ ਨੇ ਸਿੱਖਾਂ ਵਿੱਚ ਲਾਵਾਂ ਰਾਹੀਂ ਵਿਆਹ ਕਰਨ ਦੀ ਮਰਿਆਦਾ ਨੂੰ ਉਤਸ਼ਾਹਿਤ ਕੀਤਾ। ਇਸ ਸੰਬੰਧੀ ਗੁਰੂ ਜੀ ਨੇ 4 ਲਾਵਾਂ ਦਾ ਉਚਾਰਨ ਕੀਤਾ ਬੇਟਾ, ਸਿੱਖਾਂ ਨੂੰ ਪ੍ਰੇਰਿਤ ਕੀਤਾ ਵੀ ਜਿਹੜਾ ਵਿਆਹ ਕਰਾਉਣ ਵਾਲਾ ਉਹ 4 ਲਾਵਾਂ ਲੈ ਕੇ ਹੀ ਚਾਰ ਲਾਵਾਂ ਲੈ ਕੇ ਆਪਾਂ ਵਿਆਹ ਕਰਾ ਲਈਏ, ਵਾਧੂ ਖਰਚੇ ਦੇ ਵਿੱਚ ਨਾ ਪਈਏ। ਇਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਇੱਕ ਨਵੀਂ ਰੀਤ ਨੂੰ ਉਹਨਾਂ ਨੇ ਉਤਸ਼ਾਹਿਤ ਕੀਤਾ ਤੇ 4 ਲਾਵਾਂ ਦੇ ਉਚਾਰਨ ਸੰਬੰਧੀ ਉਹਨਾਂ ਨੇ ਸਿੱਖਾਂ ਨੂੰ ਪ੍ਰੇਰਿਤ ਕੀਤਾ। ਹੁਣ ਆਪਾਂ ਦੇਖਦੇ ਹਾਂ ਅੱਗੇ ਗੁਰੂ ਰਾਮਦਾਸ ਜੀ ਦੇ ਸਮੇਂ ਸੰਗਤ, ਪੰਗਤ, ਮੰਜੀ ਪ੍ਰਥਾ ਆਦਿ ਪ੍ਰਥਾਵਾਂ ਪਹਿਲਾਂ ਵਾਂਗ ਹੀ ਸੁਚੱਜੇ ਢੰਗ ਨਾਲ ਕੰਮ ਕਰਦੀਆਂ ਰਹੀਆਂ। ਦੇਖੋ ਬੇਟਾ, ਸੰਗਤ ਦੇ ਵਿੱਚ ਆਉਣਾ, ਪੰਗਤ ਦੇ ਵਿੱਚ ਕੇ ਲੰਗਰ ਛਕਣਾ, ਮੰਜੀ ਪ੍ਰਥਾ ਲੋਕਾਂ ਨੂੰ ਪ੍ਰਵਚਨਾਂ ਦਾ ਪ੍ਰਦਾਨ ਕਰਨਾ, ਉਹ ਜਿਹੜੀਆਂ ਪ੍ਰਥਾਵਾਂ ਸੀ ਪੁਰਾਣੇ ਗੁਰੂ ਸਾਹਿਬ ਤੋਂ ਚੱਲਦੀਆਂ ਆ ਰਹੀਆਂ ਸੀ ਪੁਰਾਣੇ ਸਮੇਂ ਤੋਂ, ਉਹ ਵੀ ਇਹਨਾਂ ਦੇ ਸਮੇਂ ਦੌਰਾਨ ਵੀ ਉਵੇਂ ਚੱਲਦੀਆਂ ਰਹੀਆਂ। ਸਗੋਂ ਉਹਨਾਂ ਦਾ ਹੋਰ ਵੀ ਵਿਕਾਸ ਹੋਇਆ ਵਧੀਆ ਢੰਗ ਨਾਲ, ਲੋਕਾਂ ਨੂੰ ਪ੍ਰਭਾਵਿਤ ਢੰਗ ਨਾਲ ਹੋਰ ਵੀ ਵਿਕਾਸ ਇਹਨਾਂ ਸੰਸਥਾਵਾਂ ਦਾ ਕੀਤਾ ਗਿਆ। ਗੁਰੂ ਸਾਹਿਬ ਜੀ ਨੇ ਸਮਾਜ ਵਿੱਚ ਪ੍ਰਚਲਿਤ ਕੁਰੀਤੀਆਂ, ਜਾਤੀ ਪ੍ਰਥਾ, ਊਚ ਨੀਚ, ਅਮੀਰੀ ਗਰੀਬੀ ਦੀਆਂ, ਇਹ ਬੜਾ ਬਹੁਤ ਮਾੜਾ ਸਿਸਟਮ ਸੀ, ਉਹਦਾ ਵਿਰੋਧ ਕੀਤਾ। ਸਤੀ ਪ੍ਰਥਾ ਆਪਾਂ ਵਰ ਕੇ ਆਏ ਸੀ ਵੀ ਜੇ ਕਿਤੇ ਕਿਸੇ ਇਸਤਰੀ ਦੇ ਪਤੀ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਇਸਤਰੀ ਨੂੰ ਵੀ ਉਸ ਪਤੀ ਦੀ, ਉਹਦੇ ਪਤੀ ਦੀ ਲਾਸ਼ ਦੇ ਨਾਲ ਜਿਉਂਦੇ ਜਲਾ ਦਿੱਤਾ ਜਾਂਦਾ ਸੀ, ਬੜੀ ਮਾੜੀ ਪ੍ਰਥਾ ਸੀ, ਇਹਦਾ ਵਿਰੋਧ ਕੀਤਾ। ਬਾਲ ਵਿਵਾਹ, ਛੋਟੇ ਛੋਟੇ ਬੱਚਿਆਂ ਦਾ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਸੀ, ਇਸ ਦਾ ਵੀ ਗੁਰੂ ਜੀ ਨੇ ਬਹੁਤ ਵਿਰੋਧ ਕੀਤਾ, ਡਟ ਕੇ ਵਿਰੋਧ ਕੀਤਾ। ਬਾਲ ਵਿਵਾਹ ਦੀ ਮਨਾਹੀ ਦਾ ਵਿਰੋਧ ਕੀਤਾ ਵੀ ਛੋਟੀ ਉਮਰ ਵਿੱਚ ਜੇ ਕਿਸੇ ਦੇ ਪਤੀ ਦੀ ਮੌਤ ਹੋ ਜਾਂਦੀ, ਪਹਿਲੀ ਗੱਲ ਤੁਹਾਨੂੰ ਸਤੀ ਕਰ ਦਿੱਤਾ ਜਾਂਦਾ ਸੀ, ਨਹੀਂ ਉਹਨਾਂ ਨੂੰ ਸਾਰੀ ਉਮਰ ਵਿਧਵਾ ਰੱਖਿਆ ਜਾਂਦਾ ਸੀ। ਤਾਂ ਗੁਰੂ ਜੀ ਨੇ ਕਿਹਾ ਵੀ ਇਹਨੂੰ ਬਾਲ ਵਿਧਵਾ ਵਿਵਾਹ ਜਿਹੜਾ ਇਹ ਦੁਬਾਰਾ ਕਰਾਇਆ ਜਾਵੇ, ਵਿਧਵਾ ਨੂੰ ਵਿਵਾਹ ਕਰਾਉਣ ਦੀ ਆਗਿਆ ਦਿੱਤੀ ਜਾਵੇ। ਸੋ ਇਸ ਤਰ੍ਹਾਂ ਸਮਾਜ ਦੀਆਂ ਇਹਨਾਂ ਕੁਰੀਤੀਆਂ ਦਾ ਗੁਰੂ ਸਾਹਿਬ ਨੇ ਜ਼ੋਰਦਾਰ ਸ਼ਬਦਾਂ ਵਿੱਚ ਖੰਡਨ ਕੀਤਾ ਤੇ ਇਹਨਾਂ ਨੂੰ ਦੂਰ ਕਰਨ ਵਾਸਤੇ ਬਹੁਤ ਉਪਰਾਲੇ ਕੀਤੇ, ਜਿਹਦੇ ਵਿੱਚ ਸਮਾਜ ਦੇ ਵਿੱਚ ਗੁਰੂ ਜੀ ਦੀ ਛਵੀ ਇੱਕ ਬਹੁਤ ਹੀ ਲੋਕ ਪ੍ਰਿਯ ਹੁੰਦੀ ਗਈ ਤੇ ਸਿੱਖ ਧਰਮ ਦਾ ਵਿਕਾਸ ਆਪਣਾ ਚੱਲਦਾ ਰਿਹਾ। ਬੇਟਾ ਹੁਣ ਆ ਗਈ ਗੱਲ ਉੱਤਰਾਧਿਕਾਰੀ ਦੀ ਨਿਯੁਕਤੀ। ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਚੱਲਦਾ ਆ ਰਿਹਾ ਸੀ, ਹਰੇਕ ਗੁਰੂ ਸਾਹਿਬ ਨੇ ਆਪਣੇ ਉੱਤਰਾਧਿਕਾਰੀ ਦੀ ਨਿਯੁਕਤੀ ਕੀਤੀ, ਉਸੇ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਜੀ ਨੂੰ ਵੀ ਆਪਣੇ ਉੱਤਰਾਧਿਕਾਰੀ ਦੀ ਨਿਯੁਕਤੀ ਕਰਨੀ ਸੀ। 1582 ਈਸਵੀ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੇ ਸਭ ਤੋਂ ਛੋਟੇ ਪੁੱਤਰ ਅਰਜਨ ਦੇਵ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਬੇਟਾ ਗੁਰੂ ਜੀ ਦੇ 3 ਪੁੱਤਰ ਸੀ, ਇੱਕ ਤਾਂ ਪ੍ਰਿਥੀਆ ਪ੍ਰਿਥੀ ਚੰਦ, ਫਿਰ ਸੀ ਮਹਾਂਦੇਵ ਤੇ ਤੀਸਰੇ ਸੀਗੇ ਅਰਜਨ ਦੇਵ। ਜਿਹੜਾ ਪ੍ਰਿਥੀਆ ਸੀ ਬੇਟਾ ਉਹ ਬਹੁਤ ਹੀ ਸਾਜਿਸ਼ਾਂ ਵਾਲਾ, ਪਖੰਡ ਕਰਨ ਵਾਲਾ ਵਿਅਕਤੀ ਸੀ, ਸੋ ਗੁਰੂ ਜੀ ਨੂੰ ਉਹ ਪਾਉਂਦਾ ਨਹੀਂ ਸੀ ਵੀ ਉਹ ਗੁਰਗੱਦੀ ਦੇ ਲਾਇਕ ਹੈ। ਮਹਾਂਦੇਵ ਸੀ ਜਿਹੜਾ ਉਹਦਾ ਸੰਸਾਰੇ ਕੰਮਾਂ ਵਿੱਚ ਕੋਈ ਧਿਆਨ ਨਹੀਂ ਸੀ, ਉਹ ਆਪਦੀ ਸੁਰਤੀ ਉਹਦੀ ਕਿਸੇ ਪਾਸੇ ਹੋਰ ਰਹਿੰਦੀ ਸੀ। ਸੋ ਇਸ ਕਰਕੇ ਗੁਰੂ ਜੀ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਅਰਜਨ ਦੇਵ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਉਹਨਾਂ ਨੂੰ ਲੱਗਿਆ ਵੀ ਇਹਨਾਂ ਦੇ ਵਿੱਚ ਹੀ ਅਗਲੇ ਗੁਰੂ ਬਣਨ ਦੇ ਸਾਰੇ ਗੁਣ ਹਨ। ਸੋ ਗੁਰੂ ਰਾਮਦਾਸ ਜੀ 1 ਸਤੰਬਰ 1581 ਈਸਵੀ ਨੂੰ ਜੋਤੀ ਜੋਤ ਸਮਾ ਗਏ। ਸ੍ਰੀ ਗੁਰੂ ਰਾਮਦਾਸ ਜੀ 1 ਸਤੰਬਰ 1581 ਈਸਵੀ ਨੂੰ ਜੋਤੀ ਜੋਤ ਸਮਾ ਗਏ ਤੇ ਆਪਣਾ ਸਾਰਾ ਜੀਵਨ ਬੇਟਾ ਉਹਨਾਂ ਨੇ ਸਿੱਖ ਧਰਮ ਦੇ ਪ੍ਰਚਾਰ ਦੇ ਵਿੱਚ, ਸਿੱਖ ਧਰਮ ਦੇ ਵਿਕਾਸ ਦੇ ਵਿੱਚ ਲਗਾ ਦਿੱਤਾ। ਗੁਰੂ ਰਾਮਦਾਸ ਜੀ ਨੇ ਆਪਣੀ ਗੁਰਗੱਦੀ ਦੇ ਸਮੇਂ ਦੌਰਾਨ ਸਿੱਖ ਪੰਥ ਨੂੰ ਇੱਕ ਨਵਾਂ ਸਰੂਪ ਦੇਣ ਵਿੱਚ ਸਫਲ ਰਹੇ। ਉਹ ਇੱਕ ਨਵੇਂ ਆਯਾਮ ਤੱਕ ਲੈ ਗਏ, ਨਵੇਂ ਸਿਖਰ ਤੱਕ ਲੈ ਗਏ ਸਿੱਖ ਪੰਥ ਨੂੰ, ਸਿੱਖ ਪੰਥ ਦੀਆਂ ਸਿੱਖਿਆਵਾਂ ਨੂੰ। ਗੁਰੂ ਜੀ ਦੁਆਰਾ ਰਾਮਦਾਸਪੁਰਾ ਅਤੇ ਮਸੰਦ ਪ੍ਰਥਾ ਦੀ ਸਥਾਪਨਾ ਨਾਲ, ਦੇਖੋ ਰਾਮਦਾਸਪੁਰਾ ਨਾਲ ਬਿਲਕੁਲ ਹੀ ਚੇਂਜ ਹੋ ਗਿਆ ਸਿਸਟਮ। ਸਿੱਖਾਂ ਨੂੰ ਇੱਕ ਤੀਰਥ ਸਥਾਨ ਮਿਲ ਗਿਆ, ਸਿੱਖਾਂ ਨੂੰ ਇੱਕ ਅਜਿਹਾ ਸਥਾਨ ਮਿਲ ਗਿਆ ਜਿੱਥੇ ਉਹ ਇਕੱਤਰ ਹੋ ਕੇ ਆਪਣੇ ਤਿੱਥ ਤਿਉਹਾਰ ਮਨਾ ਸਕਦੇ ਨੇ। ਮਸੰਦ ਪ੍ਰਥਾ ਨਾਲ ਜਿੱਥੇ ਲੋਕਾਂ ਦੇ ਵਿੱਚ ਸਿੱਖ ਧਰਮ ਦੇ ਪ੍ਰਤੀ ਜਾਗਰੂਕਤਾ ਆਈ, ਉਸੇ ਉੱਥੇ ਜਨਹਿਤ ਦੇ ਕਾਰਜਾਂ ਵਾਸਤੇ ਗੁਰੂ ਘਰ ਨੂੰ ਮਾਇਆ ਵੀ ਪ੍ਰਾਪਤ ਹੋਣੀ ਸ਼ੁਰੂ ਹੋ ਗਈ। ਉਦਾਸੀਆਂ ਨਾਲ ਸਮਝੌਤਾ ਹੋ ਗਿਆ, ਇੱਕ ਵੱਡੇ ਵਿਰੋਧੀ ਸੀ ਜਿਹੜੇ ਸਮਾਜ ਦੇ ਵਿੱਚ ਸਿੱਖ ਧਰਮ ਦੇ, ਉਹ ਉਹਨਾਂ ਨਾਲ ਸਮਝੌਤਾ ਹੋ ਕੇ ਉਹ ਖਾਤਮਾ ਹੋ ਗਿਆ। ਸਮਾਜ ਵਿੱਚ ਪ੍ਰਚਲਿਤ ਕੁਰੀਤੀਆਂ ਦਾ ਖੰਡਨ ਕਰਕੇ, ਮੁਗਲ ਬਾਦਸ਼ਾਹ ਅਕਬਰ ਨਾਲ ਮਿੱਤਰਤਾਪੂਰਕ ਸੰਬੰਧ ਸਥਾਪਿਤ ਕਰਕੇ, ਜਿਹੜੇ ਸੰਬੰਧ ਸੀ ਉਹ ਬਹੁਤ ਵਧੀਆ ਮਿੱਤਰਤਾਪੂਰਕ ਸੀ, ਜਿਹਨਾਂ ਗਰੀਬ ਲੋਕਾਂ ਦਾ ਭਲਾ ਹੋਇਆ ਉਹਨਾਂ ਨੂੰ 1 ਸਾਲ ਦਾ ਲਗਾਨ ਮਾਫ ਹੋਇਆ। ਸੰਗਤ, ਪੰਗਤ, ਮੰਜੀ ਪ੍ਰਥਾ ਨਾਂ ਦੀਆਂ ਸੰਸਥਾਵਾਂ ਨੂੰ ਜਾਰੀ ਰੱਖ ਕੇ
ਸਿੱਖ ਧਰਮ ਅਤੇ ਆਪਣੀ ਪ੍ਰਸਿੱਧੀ ਨੂੰ ਸੂਰਜ ਦੀਆਂ ਕਿਰਨਾਂ ਵਾਂਗ ਦੂਰ ਦੂਰ ਤੱਕ ਫੈਲਾ ਦਿੱਤਾ। ਸੋ ਬੇਟਾ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਭਾਈ ਜੇਠਾ ਜੀ ਨੇ ਆਪਣਾ ਜੀਵਨ ਸਿੱਖਾਂ ਦੇ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਦੇ ਰੂਪ ਦੇ ਵਿੱਚ ਸਮੁੱਚੀ ਸਿੱਖ ਜਾਤੀ ਅਤੇ ਮਾਨਵ ਜਾਤੀ ਦੇ ਭਲਾਈ ਦੇ ਕਾਰਜਾਂ ਦੇ ਵਿੱਚ ਲਗਾ ਦਿੱਤਾ। ਆਪਣਾ ਸਾਰਾ ਜੀਵਨ ਉਹਨਾਂ ਨੇ ਲੋਕਾਂ ਦੀ ਸੇਵਾ, ਮਿੱਠ ਬੋਲਣਾ, ਨਿਮਰਤਾ, ਇਹਨਾਂ ਗੁਣਾਂ ਨੂੰ ਲੋਕਾਂ ਵਿੱਚ ਵੰਡਦੇ ਰਹੇ, ਲੋਕਾਂ ਦੀ ਸੇਵਾ ਕਰਦੇ ਰਹੇ, ਲੰਗਰ ਦੀ ਸੇਵਾ ਕਰਦੇ ਰਹੇ, ਗੁਰੂ ਘਰ ਦੀ ਸੇਵਾ ਕਰਦੇ ਰਹੇ ਤੇ ਲੋਕਾਂ ਨੂੰ ਵਧੀਆ ਸਿੱਖਿਆ ਦੇ ਕੇ ਆਪਣੇ ਜੀਵਨ ਦੇ ਵਿੱਚੋਂ ਸਿੱਖ ਧਰਮ ਲਈ ਇੱਕ ਨਵਾਂ ਲੀਹਾਂ, ਇੱਕ ਨਵੀਂ ਉਚਾਈ ਤੇ ਲੈ ਗਏ, ਜਿਸ ਨਾਲ ਸਿੱਖ ਧਰਮ ਸੰਸਾਰ ਦੇ ਵਿੱਚ ਸੂਰਜ ਦੀਆਂ ਕਿਰਨਾਂ ਜਿਵੇਂ ਸਾਰੇ ਸੰਸਾਰ ਦੇ ਕੋਨੇ ਕੋਨੇ ਤੱਕ ਫੈਲਦੀਆਂ ਨੇ, ਉਸੇ ਤਰ੍ਹਾਂ ਸਿੱਖ ਧਰਮ ਇਹਨਾਂ ਦੇ ਯਤਨਾ ਸ਼ਤਕਾ ਸਮਾਜ ਦੇ ਕੋਨੇ ਕੋਨੇ ਤੱਕ ਫੈਲ ਗਿਆ ਤੇ ਸਿੱਖ ਧਰਮ ਨੇ ਪੁਰਜ਼ੋਰ ਵਿਕਾਸ ਕੀਤਾ ਤੇ ਨਵੀਆਂ ਲੀਹਾਂ ਦੇ ਉੱਤੇ ਵਾਧਾ ਕੀਤਾ। ਸੋ ਪਿਆਰੇ ਵਿਦਿਆਰਥੀਓ, ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਵੀਡੀਓ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਦੇ ਜੀਵਨ ਤੇ ਉਹਨਾਂ ਦੇ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਜੋ ਉਹਨਾਂ ਨੇ ਯੋਗਦਾਨ ਪਾਇਆ ਉਹਦੇ ਬਾਰੇ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ। ਬਾਕੀ ਤੁਸੀਂ ਆਪਣੀ ਕਿਤਾਬ ਦੇ ਵਿੱਚੋਂ ਵੀ ਪੜ੍ਹ ਸਕਦੇ ਹੋ, ਉਹਦੇ ਵਿੱਚੋਂ ਇਹਦੇ ਨਾਲ ਮੈਚ ਕਰ ਸਕਦੇ ਹੋ। ਸੋ ਬੇਟਾ ਘਰ ਰਹਿਣਾ ਤੇ ਮੈਂ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਥੈਂਕ ਯੂ ਵੈਰੀ ਮੱਚ। ਪਲੀਜ਼ ਟੇਕ।